ਪੰਜਾਬੀ ਲਹਿਰ ਸਾਂਝਾ ਦੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਸਾਡਾ ਸਿਲਸਿਲਾ ਜਿਹੜਾ ਅੱਜ ਸਵੇਰੇ ਗੁਰਦੁਆਰਾ ਗੋਦੜੀ ਸਾਹਿਬ ਤੋਂ ਸਟਾਰਟ ਹੋਇਆ ਸੀਗਾ, ਫਰੀਦਕੋਟ ਵਿਖੇ ਬਾਬਾ ਹਜ਼ਰਤ ਸ਼ੇਖ ਫਰੀਦ ਹੋਰਾਂ ਦੀ ਉਸ ਸਥਾਨ ਤੋਂ ਜਿੱਥੋਂ ਉਹਨਾਂ ਦਾ ਆਗਮਨ ਹੁੰਦਾ ਫਰੀਦਕੋਟ ਦੇ ਵਿੱਚ। ਅਤੇ ਹੁਣ ਅਸੀਂ ਪਹੁੰਚ ਗਏ ਹਾਂ ਉਸ ਸਥਾਨ ਦੇ ਉੱਤੇ ਜਿੱਥੇ ਉਹ ਕੌਤਕ ਹੁੰਦਾ ਹੈ, ਜਿੱਥੋਂ ਇਸ ਸ਼ਹਿਰ ਦਾ ਨਾਂ ਫਰੀਦਕੋਟ ਰੱਖਿਆ ਜਾਂਦਾ ਹੈ, ਜਿਹਨੂੰ ਕਿ ਟਿੱਲਾ ਬਾਬਾ ਸ਼ੇਖ ਫਰੀਦ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਸੋ ਆਓ ਦਰਸ਼ਨ ਕਰਦੇ ਹਾਂ ਇਸ ਸਥਾਨ ਦੇ, ਅਤੇ ਇਸ ਦੇ ਅੰਦਰ ਕੀ ਹੈ ਅਤੇ ਇਹਦੇ ਬਾਰੇ ਆਪਾਂ ਸਾਰਾ ਵੇਰਵਾ ਅੰਦਰ ਚੱਲ ਕੇ ਹੀ ਦੇਖਦੇ ਹਾਂ। ਆ ਜਾਓ ਮੇਰੇ ਨਾਲ। ਸੋ ਦੋਸਤੋ, ਗੁਰਦੁਆਰਾ ਗੋਦੜੀ ਸਾਹਿਬ ਤੋਂ ਬਾਅਦ ਫਰੀਦਕੋਟ ਦੇ ਵਿੱਚ ਇੱਕ ਅਹਿਮ ਸਥਾਨ ਹੈ ਬਾਬਾ ਸ਼ੇਖ ਫਰੀਦ ਜੀ ਦਾ। ਇਹ ਉਹ ਸਥਾਨ ਹੈ ਜਿਸ ਸਥਾਨ ਦੇ ਉੱਤੇ ਬਾਬਾ ਸ਼ੇਖ ਫਰੀਦ ਜੀ ਜਦ ਗੋਦੜੀ ਸਾਹਿਬ ਵਿਖੇ ਆਪਣੀ ਗੋਦੜੀ ਛੱਡ ਕੇ ਉਸ ਬੇਰ ਦੇ ਉੱਤੇ ਇਸ ਸ਼ਹਿਰ ਵੱਲ ਨੂੰ ਆਉਂਦੇ ਨੇ, ਜਿਹੜਾ ਕਿ ਉਸ ਵੇਲੇ ਮੁਗਲਹਰ ਰਾਜਾ ਇੱਥੇ ਆਪਣਾ ਕਿਲ੍ਹਾ ਬਣਵਾ ਰਿਹਾ ਸੀਗਾ, ਅਤੇ ਜੋ ਵੀ ਇਸ ਸ਼ਹਿਰ 'ਚ ਆਉਂਦਾ ਸੀਗਾ ਉਹਦੇ ਕੋਲੋਂ ਵਗਾਰ ਲਿੱਤੀ ਜਾਂਦੀ ਸੀ, ਉਹਨੂੰ ਫੜ ਕੇ ਕੰਮ 'ਤੇ ਡਾ ਦਿੱਤਾ ਜਾਂਦਾ ਸੀ। ਅਤੇ ਉਹਨਾਂ ਨੇ ਸ਼ੇਖ ਫਰੀਦ ਹੋਰਾਂ ਨੂੰ ਵੀ ਉਹ ਗਾਰੇ ਦੀ ਟੋਕਰੀ ਸਿਰ 'ਤੇ ਰੱਖ ਦਿੱਤੀ ਔਰ ਜ਼ਬਰਦਸਤੀ ਉਹਨਾਂ ਕੋਲੋਂ ਵੀ ਵਿਗਾਰ ਲੈਣ ਲੱਗ ਪਏ। ਪਰ ਜਦ ਸੰਗਤ ਨੇ ਵੇਖਿਆ ਕਿ ਫਰੀਦ ਸਾਹਿਬ ਦੇ ਸਿਰ 'ਤੇ ਪਈ ਟੋਕਰੀ ਇੱਕ ਇੱਕ ਫੁੱਟ ਉਤਾਂਹ ਹੈ ਸਿਰ 'ਤੇ ਕਿਸੇ ਤਰ੍ਹਾਂ ਦਾ ਭਾਰ ਨਹੀਂ ਪੈ ਰਿਹਾ, ਤਾਂ ਰਾਜੇ ਨੂੰ ਉਸ ਵੇਲੇ ਪਤਾ ਲੱਗਾ ਕਿ ਉਹਦੇ ਕੋਲ ਤਾਂ ਬਹੁਤ ਵੱਡੀ ਇੱਕ ਭੁੱਲ ਹੋ ਰਹੀ ਆ। ਅਤੇ ਉਹਨਾਂ ਨੇ ਫਰੀਦ ਸਾਹਿਬ ਨੂੰ ਮੱਥਾ ਟੇਕਿਆ, ਉਹਨਾਂ ਕੋਲ ਮਾਫੀ ਮੰਗੀ, ਅਤੇ ਉਸ ਤੋਂ ਬਾਅਦ ਸ਼ੇਖ ਫਰੀਦ ਹੋਰਾਂ ਨੇ ਆਪਣੇ ਇਸ ਦਰਖਤ ਦੇ ਨਾਲ ਆ ਕੇ ਹੱਥ ਪੂੰਝ ਕੇ ਗਾਰੇ ਨਾਲ ਲਿਬੜੇ ਹੋਏ ਹੱਥਾਂ ਨੂੰ ਪੂੰਝਿਆ, ਅਤੇ ਰਾਜੇ ਮੁਗਲਹਰ ਨੇ ਉਹਨਾਂ ਤੋਂ ਮਾਫੀ ਮੰਗੀ। ਅਤੇ ਉਸ ਤੋਂ ਬਾਅਦ ਮੰਨਿਆ ਜਾਂਦਾ ਹੈ ਕਿ ਰਾਜੇ ਨੇ ਉਹ ਦਰਖਤ ਨੂੰ ਉਸ ਵੇਲੇ ਕਟਵਾ ਕੇ ਅਤੇ ਰਖਵਾ ਲਿਆ, ਤਾਂ ਕਿ ਫਰੀਦ ਸਾਹਿਬ ਦੀ ਇਹ ਯਾਦ ਹਮੇਸ਼ਾ ਦੇ ਲਈ ਕਾਇਮ ਰਹੇ। ਅੱਜ ਵੀ ਲੋਕ ਇੱਥੇ ਆਉਂਦੇ ਨੇ, ਸਿਜਦਾ ਕਰਦੇ ਨੇ, ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਆ। ਜਿਵੇਂ ਕਿ ਅਸੀਂ ਵੇਖਦੇ ਪਏ ਹਾਂ ਇੱਥੇ ਉਹ ਪਵਿੱਤਰ ਪੇੜ ਵੀ ਹੈ, ਅਤੇ ਇੱਥੇ ਨਾਲ ਦੇ ਨਾਲ ਬਿਲਕੁਲ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਸ਼ਰਧਾਲੂ ਭਾਵੇਂ ਸਿੱਖ ਹੋਣ ਭਾਵੇਂ ਮੁਸਲਮਾਨ ਹੋਣ ਇੱਥੇ ਆ ਕੇ ਸਿਜਦਾ ਕਰਦੇ ਨੇ। ਔਰ ਅਤੇ ਬਿਲਕੁਲ ਹੀ ਨਾਲ ਦੇ ਪਾਸੇ ਅਸੀਂ ਤੁਹਾਨੂੰ ਪਹਿਲਾਂ ਜਿਵੇਂ ਦਿਖਾਇਆ ਕਿ ਇੱਥੇ ਇੱਕ ਮਸਜਿਦ ਵੀ ਹੈ, ਉਸ ਮਸਜਿਦ ਦੇ ਵਿੱਚ ਵੀ ਲੋਕ ਆ ਕੇ ਸਿਜਦਾ ਕਰਦੇ ਨੇ, ਅਤੇ ਸਾਡੇ ਮੁਸਲਮਾਨ ਭਰਾ 5 ਵੇਲੇ ਦੀ ਨਮਾਜ਼ ਅਦਾ ਕਰਦੇ ਨੇ। ਜੀ, ਉਸ ਦਰਖਤ ਦੇ ਦਰਸ਼ਨ ਕਰਨ ਤੋਂ ਬਾਅਦ ਜਿੱਥੇ ਕਿ ਸ਼ੇਖ ਫਰੀਦ ਨੇ ਆਪਣੇ ਗਾਰੇ ਨਾਲ ਲਿਬੜੇ ਹੱਥ ਪੂੰਝੇ ਸਨ, ਅਸੀਂ ਹੁਣ ਅੰਦਰ ਚੱਲਦੇ ਹਾਂ ਜਿੱਥੇ ਅੱਜ ਵੀ ਉਸੇ ਹੀ ਦਰਖਤ ਦਾ ਉਹ ਹਿੱਸਾ ਕੱਟ ਕੇ ਸੰਭਾਲ ਕੇ ਰੱਖਿਆ ਹੋਇਆ ਹੈ, ਉਸ ਯਾਦ ਦੇ ਵਿੱਚ ਜਿਹੜੀ ਕਿ ਸ਼ੇਖ ਫਰੀਦ ਜੀ ਨੇ ਹੱਥ ਪੂੰਝਣ ਤੋਂ ਬਾਅਦ ਇਸ ਦਰਖਤ ਦੇ ਇਸ ਹਿੱਸੇ ਨੂੰ ਅਮਰ ਕਰ ਦਿੱਤਾ। ਅੱਜ ਵੀ ਲੋਕ ਇੱਥੇ ਆਉਂਦੇ ਨੇ ਦਰਖਤ ਦੇ ਦਰਸ਼ਨ ਕਰਨ ਤੋਂ ਬਾਅਦ ਅੰਦਰ ਦਰਬਾਰ ਦੇ ਵਿੱਚ ਪਈ ਉਸ ਦਰਖਤ ਦੀ ਟਾਂ ਦੇ ਦਰਸ਼ਨ ਕਰਦੇ ਹਨ ਜਿੱਥੇ ਸ਼ੇਖ ਫਰੀਦ ਜੀ ਨੇ ਆਪਣੇ ਹੱਥ ਪਹੁੰਚੇ ਸਨ, ਔਰ ਬਹੁਤ ਹੀ ਖੂਬਸੂਰਤੀ ਦੇ ਨਾਲ ਇਸ ਥਾਂ ਨੂੰ ਸਜਾਇਆ ਗਿਆ ਹੈ, ਔਰ ਸ਼ੀਸ਼ਿਆਂ ਦੇ ਕੱਟ ਵਰਕ ਦੇ ਨਾਲ ਇੱਥੇ ਜਿੱਥੇ ਕਿ ਇੱਥੇ ਉਹਦੀ ਖੂਬਸੂਰਤੀ ਵਧਾਉਣ ਦੇ ਲਈ ਮੀਨਾਕਾਰੀ ਕੀਤੀ ਗਈ ਹੈ, ਉੱਥੇ ਹੀ ਇੱਥੇ ਮਿਸ਼ਰੀ ਅਤੇ ਸ਼ੱਕਰ ਦਾ ਪ੍ਰਸ਼ਾਦ ਵੀ ਚੜ੍ਹਾਇਆ ਜਾਂਦਾ ਹੈ।
ਇੱਥੇ ਦੱਸਣਾ ਜ਼ਰੂਰੀ ਹੈ ਕਿ ਬਾਬਾ ਸ਼ੇਖ ਫਰੀਦ ਨੂੰ ਗੰਜ ਸ਼ੱਕਰ ਵੀ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਬਾਬਾ ਜੀ ਦਾ ਬੋਲਬਾਣੀ ਇੰਨਾ ਮਿੱਠਾ ਸੀ ਕਿ ਜਿਵੇਂ ਕਿ ਮਿਠਾਸ ਉਹਨਾਂ ਦੇ ਮੂੰਹ 'ਚੋਂ ਕਿਰਦੀ ਹੋਵੇ। ਬਚਪਨ ਦੇ ਵਿੱਚ ਬਾਬਾ ਜੀ ਦੀ ਮਾਤਾ ਉਹਨਾਂ ਨੂੰ ਹਜ਼ੂਰ ਅੱਲਾ ਪਾਕ ਦਾ ਨਾਂ ਸਿਮਰਨ ਲਈ ਕਹਿੰਦੀ ਸੀ ਅਤੇ ਲਾਲਚ ਦੇ ਵਿੱਚ ਇੱਕ ਸ਼ੱਕਰ ਦੀ ਪੁੜੀ ਰੋਜ਼ ਉਹਨਾਂ ਦੇ ਸਿਰਾਣੇ ਰੱਖ ਦਿੰਦੀ ਸੀ। ਕਿਹਾ ਜਾਂਦਾ ਹੈ ਕਿ ਇੱਕ ਦਿਨ ਮਾਤਾ ਘਰ ਮੌਜੂਦ ਨਹੀਂ ਸੀ ਅਤੇ ਜਦ ਮਾਤਾ ਨੂੰ ਯਾਦ ਆਇਆ ਤਾਂ ਉਹ ਦੌੜੀ ਦੌੜੀ ਘਰ ਨੂੰ ਗਈ ਕਿ ਅੱਜ ਜੇ ਸ਼ੇਖ ਨੂੰ ਨਮਾਜ਼ ਪੜ੍ਹਨ ਤੋਂ ਬਾਅਦ ਸ਼ੱਕਰ ਦੀ ਪੁੜੀ ਨਾ ਦਿਸੀ ਤਾਂ ਉਹਦਾ ਵਿਸ਼ਵਾਸ ਟੁੱਟ ਜਾਏਗਾ। ਪਰ ਘਰ ਪਹੁੰਚ ਕੇ ਉਹਨਾਂ ਨੇ ਕੌਤਕ ਦੇਖਿਆ ਕਿ ਸ਼ੇਖ ਫਰੀਦ ਨੇ ਉੱਠ ਕੇ ਨਮਾਜ਼ ਵੀ ਪੜ੍ਹੀ, ਅੱਲਾ ਨੂੰ ਯਾਦ ਵੀ ਕੀਤਾ ਅਤੇ ਸ਼ੱਕਰ ਦੀ ਪੁੜੀ ਵੀ ਉੱਥੇ ਪਈ ਸੀ। ਇਸ ਕਰਕੇ ਸ਼ੇਖ ਫਰੀਦ ਨੂੰ ਗੰਜ ਸ਼ੱਕਰ ਵੀ ਆਖਿਆ ਜਾਂਦਾ ਹੈ। ਅੱਜ ਗੁਰਦੁਆਰਾ ਟੱਲਾ ਸਾਹਿਬ ਵਿਖੇ ਉਹ ਦਰਖਤ, ਉਹ ਟਾਂ ਮੌਜੂਦ ਹੈ ਜਿੱਥੇ ਲੋਕ, ਜਿੱਥੇ ਸ਼ਰਧਾਲੂ ਆ ਕੇ ਨਤਮਸਤਕ ਹੁੰਦੇ ਨੇ। ਫਰੀਦਾ ਬੁਰੇ ਦਾ ਭਲਾ ਕਰ। ਜੀ ਹਾਂ, ਬਿਲਕੁਲ, ਜੇ ਤੁਹਾਡੇ ਨਾਲ ਕੋਈ ਬੁਰਾ ਕਰਦਾ ਤਾਂ ਉਹਦਾ ਭਲਾ ਕਰੋ। ਅਤੇ ਫਰੀਦ ਸਾਹਿਬ ਨੇ ਉਹ ਭਲਾ ਕੀਤਾ ਸੀਗਾ, ਸਿਰ ਦੇ ਉੱਤੇ ਉਹ ਟੋਕਰੀ ਭਾਵੇਂ ਉਹਨਾਂ ਨੂੰ ਚੁਕਾ ਦਿੱਤੀ ਗਈ, ਪਰ ਉਹਨਾਂ ਨੇ ਖਿੜੇ ਮੱਥੇ ਪ੍ਰਵਾਨ ਕਰਦਿਆਂ ਹੋਇਆਂ ਉਹ ਗਾਰੇ ਦੀ ਟੋਕਰੀ ਸਿਰ 'ਤੇ ਚੱਕੀ। ਅਤੇ ਉਸ ਤੋਂ ਬਾਅਦ ਜਿਵੇਂ ਕਿ ਇਤਿਹਾਸ ਗਵਾਹ ਹੈ ਕਿ ਜਦੋਂ ਸੰਗਤਾਂ ਨੇ ਦੇਖਿਆ ਕਿ ਟੋਕਰੀ ਜਿਹੜੀ ਹੈ ਉਹਨਾਂ ਦੇ ਸਿਰ ਤੋਂ ਤਕਰੀਬਨ ਇੱਕ ਇੱਕ ਫੁੱਟ ਉਤਾਂਹ ਜਾ ਰਹੀ ਹੈ, ਅਤੇ ਅਹਿਸਾਸ ਹੁੰਦਾ ਹੈ ਕਿ ਉਹਨਾਂ ਕੋਲੋਂ ਕੋਈ ਪੁੱਲ ਹੋ ਗਈ ਆ। ਅਤੇ ਉਸ ਪੁੱਲ ਨੂੰ ਬਖਸ਼ਵਾਉਣ ਦੇ ਲਈ ਜਦੋਂ ਮਕਲੋਹਰ ਰਾਜੇ ਨੇ ਆ ਕੇ ਉਹਨਾਂ ਕੋਲੋਂ ਮਾਫ਼ੀ ਮੰਗੀ ਅਤੇ ਫਰੀਦ ਸਾਹਿਬ ਨੇ ਆਪਣੇ ਉਹਨਾਂ ਨੂੰ ਮਾਫ਼ ਕਰਦਿਆਂ ਹੋਇਆਂ ਉਹਨਾਂ ਨੂੰ ਇਹ ਪਾਠ ਪੜਾਇਆ ਕਿ ਇਹ ਫਰੀਦਾ ਬੁਲੇ ਦਾ ਭਲਾ ਕਰ। ਅਤੇ ਉਹ ਜਿਹੜੇ ਹੱਥ ਪੂੰਜੇ ਉਸ ਦਰਖਤ ਦੇ ਨਾਲ, ਜਿਹੜਾ ਉਹ ਟੁਕੜਾ ਜਿਹਦੇ 'ਤੇ ਹੱਥ ਪੂੰਜੇ ਗਏ ਸਨ, ਅੰਦਰ ਸੁਸ਼ੋਭਿਤ ਆ। ਸੋ ਇੱਥੋਂ ਇੱਕ ਫਰੀਦ ਸਾਹਿਬ ਦੀ ਮਿਸਾਲ ਮਿਲਦੀ ਹੈ ਕਿ 12ਵੀਂ ਸ਼ਤਾਬਦੀ ਦੇ ਵਿੱਚ ਜਿਸ ਵੇਲੇ ਸਾਰੀ ਪਾਸੇ ਇਸਲਾਮ ਆਪਣੇ ਪੈਰ ਪਸਾਰ ਰਿਹਾ ਸੀ, ਉਸ ਲਈ ਫਰੀਦ ਸਾਹਿਬ ਨੇ ਇੱਕ ਸੂਫੀ ਅੰਦਾਜ਼ ਦੇ ਨਾਲ ਆਪਣੇ ਫਲਸਫੇ ਨੂੰ ਲੋਕਾਂ ਦੇ ਸਾਹਮਣੇ ਰੱਖਿਆ